ਹੋ ਗਿਆ ਮਟਰ ਤੂਤ ਦੇ ਓਲੇ ਨੀ ਬੰਬੀ ਹਾਂ ਬੋਲੇ ਓਲੇ ਨੀ ਬੰਬੀ ਹਾਂ ਬੋਲੇ। ਅੱਜ ਕੱਲ੍ਹ ਲੋਕ ਕਹਿੰਦੇ ਜਿਹੜੀ ਬਰਾਬਰੀ ਨਾ ਹੋਵੇ ਨਾ ਉਹਦੀ ਬਦਨਾਮੀ ਕਰਨੀ ਸ਼ੁਰੂ ਕਰ ਦਿਓ। ਉਹਨਾਂ ਨੂੰ ਇਹ ਨਹੀਂ ਪਤਾ ਵੀ ਉਹਦਾ ਬਦਨਾਮੀ ਨਾਲ ਕੀ ਲੋੜ ਹੋਣਾ। ਰਿਸਪੈਕਟ ਕਰਾਈ ਦੀ ਬਿਨਾਂ ਗੱਲੋਂ ਕਿਸੇ ਨੂੰ ਕੀਤੀ ਨਹੀਂ ਲਾਈ ਦੀ ਸਾਡੀ ਕਾਮਯਾਬੀ ਤੇ ਸਾਡੇ ਨਿਭਾਇਓ ਹੱਕ ਦੀ ਕਮਾਈ ਦੀ ਹੱਥ ਤੇ ਪਿਓ ਦੀ ਖਾਈ ਦੀ।